मैं सदके जावा रावा दे साढ़े वल उलरिया बाहवा दे असी देन नहीं ताड़ा दे सकते तुसी रख्या नाल सानू सावा दे बयान नहीं किया जा सकता अखा की धरती है सर जमीन सिर झुका आए हैं मत्थे ना लाने आए हैं चीजा ने जी जेडिया इन्हें साडिया सलामत रखिया ने बिलकुल पंड वेले पागे जी सा सलामत रही है जी इन्होंने कहते लहन नहीं दी सू उ तक छद के आए ने बिलकुल लोईया ने जिन्हें साडे तन ढके ने ईद का चन्न है जी वध लगता है वाकई जी प्यार मोहब्बत वाली कौम सी सानू पेश ही होर तरीके ना कर दिता गया बदकिस्मती बदकिस्मती माल डेरा घर जेड़ा है ना सरदार मरीक सिंह दा अच्छा जेड़ा सारा इलाका है ना ये सारा उन्हां दा घर ही सी जिहड़ी हुण तां बाजार बन गया ना तां लैदा लैदा घर आ गए तकरीबन 300 किला इथे तकरीबन दूसरी कुछ उत्ते प्यार आ मेरे चाचे बाबे मेरे दादा जी भरा बैठे आ मेरे दादा जी बैठे आ उन्होंने बच्चे बैठे तो मैनू ऐ लगता ही नहीं भी मैं किसी अदर कंट्री च आया मैं किसी होर पंजाब च आया इको जी साडा लहजा इको जी साडी बोली इको जिहा साडा पौण पान इको जे साडे रीति रिवाज इको जिहा साडा रुसना मनाउणा तो फिर असीं अड तां होए ही नहीं अड किवें होए असीं इकट्ठे हाँ इकट्ठे ही होना है एक मुठ होना है भावें जो मर्जी हुंदा फिर Thank you.
सरदार चंदन सिंह होंगे अज तो कित बाबा हों सा बाबा मक्खन हों कि सदा बड़ा बाबा जी ये चीजा ने जी जड़िया इन्ह साडिया सलामत रखिया ने बिल्कुल पंड वेले जिक्र नहीं होया मेरा भरा बड़ा प्यारा वीर मेरा जिदे रहमो करम नाल मैं इत्थे आ सकिया इस वरियान सेकंड बार आया जी दूसरी दफा आया मैं पहली दफा आया मेरे भरा दा पैनी मैनी थैंक शहीदा की पत्ती चो बापू सरदार निशान सिंह जी हुई असि कट्ठे ही बैठे इको थां ते रसूलपुर उधर मखू के नाल जिहड़े इत्थे नथैये गए नथेह चो गए अस उत्थे नथैये वजदे आ लागले पिंड परिवार साढ़े नथैया दे ओह बह गए जाके अपने नाल ही पिंड आ जी सूदा जिहड़ा साडा परिवार सीगा ओह बापू जी हुणी सरदार निधान सिंह हुणी ते निशान सरदार निशान ओह चले गए जी चूटा धवानीगढ़ पटियाले को गां चलो जी आप तो सारे फौत हो गए बेचारे गां बच्चे करते पे बाबा जी होनी अनोक सिंह जी होनी बापू अनोक सिंह जी होनी तो चूटा पिंड जी पटियाले च उत्थे जा बैठे सी ते गां उन्हां दे जिहड़े बच्चे दो पुलिस च हो गए ही हाँ जी उत्थे ही उत्थे ही जी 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 आप तो फौत हो गए ही ते गा बच्चे परिवार माशाल्लाह वधिया जी ते मेरे दादा जी सरदार अमरीक सिंह तहलवान सीगे जी ते बाबा जी हुणी ते कट्ठे घुलदे हुंदे सी ते चलो मेरे धन भाग मैनू मिल गए ओह तां साडे कोल गया नूं बड़ा समा हो गया बिलकुल मैनू दादा ही मिल गया यार आपदा गया शुरू तो रह छोटे चन्नन सिंह सन हाँ बिलकुल जी हाँ इन चन्नन सिंह हाँ बिलकुल जी दोवे भरा दो बड़ा सलोक जी हर वेले उधर खाना पीना उधर लैन देन किसी ले इधर चली जांदी रोटी किसी ले उधर खा लेनी इसे तरह ਘਰ ਚ ਇਕੱਠੀ ਰੋਟੀ ਖਾਂਦੇ ਸੀ ਤੇ ਕੋਈ ਪਿੰਡ ਚ ਅਗਰ ਕੋਈ ਗਰੀਬ ਹੁੰਦਾ ਸੀ ਤੇ ਉਹਦੀ ਮਦਦ ਵੀ ਕਰਦੇ ਸਨ ਬੜੀ ਮਦਦ ਕਰਦੇ ਸਨ ਉਹਨੂੰ ਅੱਛਾ ਆਟਾ ਰੋਟੀ ਹਰ ਚੀਜ਼ ਦਿੰਦੇ ਸਨ ਬਲਕਿ ਪੱਠੇ ਡੰਗਰਾਂ ਵਾਸਤੇ ਵੀ ਦਿੰਦੇ ਸਨ ਹਾਂਜੀ ਬੜਾ ਸਲੋਗ ਰੱਖਦੇ ਸਨ ਤੇ ਸ਼ਾਦੀ ਵਿਆਹਾਂ ਤੇ ਵੀ ਜ਼ਾਹਿਰ ਹੈ ਵਰਤਣਾ ਇੱਕ ਦੂਜੇ ਦੀ ਮਤਲਬ ਮਿਲਣਾ ਜੁਲਣਾ ਸ਼ਾਦੀ ਵਿਆਹਾਂ ਦਿਨ ਜੀ ਇਕੱਠੇ ਰਹਿੰਦੇ ਸਲੋਗ ਨਾਲ ਬਲਕਿ ਇੱਕ ਦੂਸਰੇ ਬਰਾਤਾਂ 'ਚ ਜਾਂਦੇ ਸੀ ਹਾਂਜੀ ਅੱਛਾ ਜੀ ਜੀ ਹਾਂਜੀ ਸਹੀ ਸਹੀ ਜੀ ਤੇ ਇਹਨਾਂ ਦੇ ਜੋ ਵੱਡੇ ਤੁਸੀਂ ਮਤਲਬ ਸੁਣਦੇ ਆ ਰਹੇ ਹੋ ਹਾਂਜੀ ਤੇ ਅੱਜ ਉਹਨਾਂ ਦੀ ਹੀ ਮੈਂ ਤੁਹਾਡੀ ਅੱਖਾਂ ਇਹਨਾਂ ਦੀ ਖੁਸ਼ੀ ਜੋ ਹੈ ਨਾ ਇਹਨਾਂ ਦੀ ਅੱਖਾਂ ਹੀ ਨਜ਼ਰ ਆ ਰਹੀ ਹੈ ਦੇਖੋ
बापू चलन सिंह साहब जा बाबे मखन जी मेरे वाले साहब जी भरावां दा कट्ठे रहिंदे जिधर जाना कट्ठे देर रात रहना ना सरोग नाल अच्छे तलकात अच्छे किते कट्ठे जो कोई मिल मिल हर शायद कट्ठे सोच कट्ठी रखदे सी। हाँ जी असी ना जी उत्थे चलो बचपन तो सुनने आना है कि अपना बड़ी कृपा सी वाहिगुरु की उत्थे मिलनसारता तो हैगी सी ते जिवें उत्थे सानूं दस्या जांदा है कि अपनी 500-700 किला जमीन सी भी 22 मरबे दे मालक सन ऐ सुनूं मिलदा सी तो जिहड़े उधर दे वसनीक लोग आ ना जी कितने उन्हां दा जिक्र करना तो उन्होंने ऐ प्रतीत होना एवें छड्डी जांदे आ है ना जी बिलकुल कोले कही जांदे आ ते हुण उत्थे की करना असीं गुरेज करना भी ना दस्या करो अगला कहिंदा खरे आपदा वधा चढ़ा के दस दे आ इह तां अज क्लीयर हो रही है गल आ बाबा जी मेरे दादा जी दे हाणी ਉਹਨਾਂ ਨਾਲ ਘੁਲੇ ਸਰਦਾਰ ਅਮਰੀਕ ਸਿੰਘ ਉਹਨਾਂ ਨਾਲ ਕੁਸ਼ਤੀ ਕਰਦੇ ਰਹੇ ਘੁਲਦੇ ਰਹੇ ਤੁਹਾਡੇ ਦਾਦਾ ਜੀ ਕੁਸ਼ਤੀ ਕਰਦੇ ਸੀ ਹਾਂ ਮੇਰੇ ਦਾਦਾ ਜੀ ਹੁਣੀ ਦੋ ਭਰਾ ਇੱਕ ਸਰਦਾਰ ਅਮਰੀਕ ਸਿੰਘ ਤੇ ਇੱਕ ਚੰਨਨ ਸਿੰਘ ਤੇ ਭਰਾ ਤਾਂ ਖੈਰ ਤਿੰਨ ਸੀ ਸਰਦਾਰ ਅਰਜਨ ਸਿੰਘ ਜੀ ਉਹਨਾਂ ਦੀ ਫੌਤ ਹੋ ਗਈ ਸੀ ਇੱਥੇ ਤੇ ਉਹਨਾਂ 'ਚੋਂ ਇੱਕ ਬੇਟੀ ਸੀ ਫਿਰ ਉਹ ਅੰਮ੍ਰਿਤਸਰ ਦੇ ਨਾਲ ਆ ਪਿੰਡ ਸੋਈਆਂ ਉੱਥੇ ਵਿਆਹੇ ਗਏ ਸੀ ਅਸੀਂ ਪਿਆਰ ਨਾਲ ਭੂਆ ਮਿੰਦਰੂ ਆਉਂਦੇ ਹੁੰਦੇ ਸੀ ਉਹਨਾਂ ਨੂੰ ਅਤੇ ਉਹ ਵੀ ਪਿੱਛੇ ਜੇ ਫੌਤ ਹੋ ਗਏ ਖੈਰ ਵਰਤੀ ਦਾ ਬੜਾ ਪਿਆਰ ਆ ਉਹਨਾਂ ਨਾਲ ਵੀ ਤਾਂ ਬਸ ਇਸ ਤਰ੍ਹਾਂ ਹੀ ਆ ਜੀ ਉਹ ਮੇਰੇ ਕਹਿਣ ਦਾ ਇਹ ਮਤਲਬ ਸੀ ਵੀ ਉੱਧਰ ਦੇ ਲੋਕ ਇਹ ਗੱਲ ਨਹੀਂ ਯਕੀਨ ਕਰਦੇ ਹੁੰਦੇ ਸੀ ਵੀ ਇਹ ਵੀ ਵੀ ਬਾਈ ਬਾਈ ਮਰੱਬੇ ਦੇ ਮਾਲਕ ਸੀ ਤਾਂ ਉਹ ਅੱਜ ਗੱਲ ਦਾ ਪਤਾ ਲੱਗਦਾ ਪਿਆ ਵੀ ਭਾਈ ਤੁਸੀਂ ਤੁਹਾਡਾ ਤਾਂ ਸਿਸਟਮ ਆਹ ਸੀ ਸੱਚੇ ਹੀ ਬਿਲਕੁਲ ਜੀ ਇਹੀ ਗੱਲ ਹੈ ਨਾ ਕਿ ਸਰਦਾਰੀ ਇੱਥੇ ਦੀ ਸੀ ਬਿਲਕੁਲ ਜੀ ਇੱਥੇ ਸਰਦਾਰੀ ਸੀ ਇਹਨਾਂ ਦੀ ਉਹ ਅੱਜ ਵੀ ਤੁਸੀਂ ਦੇਖੋ ਤੁਹਾਡੇ ਪਿੰਡ ਦੇ ਲੋਕ ਇੱਥੇ ਸਾਡੇ ਨਾਲ ਬੈਠੇ ਨੇ ਉਹਨਾਂ ਨੂੰ ਉਹਨਾਂ ਦੇ ਉਸ ਵੱਡੇ ਰੁਤਬੇ ਦੇ ਕਰਕੇ ਹੀ ਯਾਦ ਕਰਦੇ ਨੇ ਇੰਨਾ ਜਿਹੜਾ ਮਜਮਾ ਲੱਗਿਆ ਜ਼ਾਹਿਰ ਹੈ ਤੁਸੀਂ ਦੇਖੋ ਅੱਜ ਵੱਡੇ ਸਾਡੇ 'ਚ ਨਹੀਂ ਰਹੇ ਪਰ ਉਹਨਾਂ ਦੀ ਰੂਹ ਨੂੰ ਸ਼ਾਂਤੀ ਮਿਲੇਗੀ ਬੜੀ ਸ਼ਾਂਤੀ ਸਾਡੇ ਜੋ ਹੈ ਪਰਿਵਾਰ 'ਚੋਂ ਇੱਕ ਬੱਚਾ ਗਿਆ ਔਰ ਫਿਰ ਤੋਂ ਜ਼ਿੰਦਾ ਹੋ ਗਏ ਨੇ ਔਰ ਮੈਨੂੰ ਲੱਗ ਰਿਹਾ ਕਿ ਸਾਡੇ ਵਿੱਚ ਬਹਿ ਕੇ ਸੁਣ ਰਹੇ ਨੇ ਬਿਲਕੁਲ ਜੀ ਇਸ ਤਰ੍ਹਾਂ ਹੀ ਜੀ ਕੋਈ ਸ਼ੱਕ ਨਹੀਂ ਫਿਰ ਤੋਂ ਇਕੱਠੇ ਹੋ ਗਏ ਫਿਰ ਤੋਂ ਇੱਕ ਸਾਂਝ ਜਿਹੜੀ ਹੈ ਸਾਡੀ ਅੱਜ ਸਾਨੂੰ ਨਜ਼ਰ ਆ ਰਹੀ ਹੈ ਪੰਜਾਬ ਦੇ ਬਿਲਕੁਲ ਪਿਆਰ ਮਤਲਬ ਬਹੁਤ ਜ਼ਿਆਦਾ ਆ ਰਿਹਾ ਹੈ ਮੈਨੂੰ ਦੱਸੋ ਕਿ ਪਿੰਡ ਚ ਪੱਕੇ ਘਰ ਕਿੰਨਾ ਦੇ ਹੁੰਦੇ ਸੀ ਉਸ ਵੇਲੇ ਪੱਕੇ ਆਪਣਾ ਇਧਰ ਆਪਣਾ ਸਰਦਾਰ ਚੰਨ ਸਿੰਘ ਤੇ ਪੱਕੇ ਮੇਰੇ ਖਿਆਲ ਆਇਆ ਸੀ ਇੱਥੇ ਨਾਲ ਸਾਡੇ ਦੋ ਕਿਲੇ ਗੁਰਦੁਆਰਾ ਬਿਲਕੁਲ ਕਿੱਥੇ ਹੁੰਦਾ ਸੀ ਗੁਰਦੁਆਰਾ ਪਿੱਛੇ ਥੋੜ੍ਹਾ ਜਿਹਾ ਮਸਜਿਦ ਕੋਲ ਸੀ ਮੈਂ ਪੜ੍ਹਿਆ ਉੱਥੋਂ ਗੁਰਦੁਆਰੇ ਸਕੂਲ ਬਣ ਗਏ ਉੱਥੇ ਮੈਂ ਪੜ੍ਹਦਾ ਰਿਹਾ ਜੀ ਮੈਂ ਉੱਥੇ ਮਿਡਲ ਕੀਤਾ ਜੀ ਅੱਛਾ ਅੱਛਾ ਤੇ ਉਸ ਵੇਲੇ ਲੇਕਿਨ ਉਸ ਤੋਂ ਪਹਿਲੇ ਸੀ ਕੋਈ ਗੁਰਦੁਆਰਾ ਜੀ ਬਸ ਬਿਲਡਿੰਗ ਹੀ ਸੀ ਦੇਖਿਆ ਹੋਏ ਆਪ ਦੇਖਿਆ ਹੋਏ ਬਿਲਡਿੰਗ ਦੇਖੀ ਸੀ ਅੱਛਾ ਪੱਕਾ ਸੀ ਕੱਚਾ ਪੱਕਾ ਜੀ ਬੜਾ ਸੋਹਣਾ ਟੈਲਾਂ ਲੱਗੀਆਂ ਉਹਦੇ ਬੜਾ ਤੇ ਮਸਜਿਦ ਵੀ ਹੁੰਦੀ ਸੀ ਮਸਜਿਦ ਥੋੜੀ ਹਟ ਕੇ ਕਿਲਾ ਪਿੱਛੇ ਨਾਲ ਮਸਜਿਦ ਵੀ ਤੇ ਆਇਆ ਸੀ ਲਖਨ ਕੇ ਜੀ ਗੰਗਾ ਕਾਮੋਗਿਲ ਜੀ ਹਾਂ ਜੀ ਲਖਨ ਕੇ ਪੰਗੂਰ ਗੰਗਾ ਕਾਮੋਗਿਲ ਤੇ ਸਰਾਏ ਛੀਂਬਾ ਜੀ ਇਹ ਸਾਡੇ ਗੁਆਂਢੀ ਪਿੰਡ ਨੇ ਹਾਂ ਜੀ ਹਾਂ ਜੀ ਸਿੱਖਾਂ ਦੇ ਪਿੰਡ ਸਨ ਬਿਲਕੁਲ ਜੀ ਸਿੱਖਾਂ ਦੇ ਹਾਂ ਬਾਵੇ ਰਹਿੰਦੇ ਸੀ ਇੱਥੇ ਉਹਨਾਂ ਦੀ ਵਜ੍ਹਾ ਮੁਨਾਸਬਤ ਨਾਲ ਬਾਵੇ ਸਰਦਾਰ ਬਾਵੇ ਰਹਿੰਦੇ ਸੀ ਉਹਨਾਂ ਦੀ ਵਜ੍ਹਾ ਨਾਲ ਨਥੇ ਬਾਵੇ ਵਾਲਾ ਦਿੰਦਾ ਸੀ ਕੀ ਉਸ ਵੇਲੇ ਮਾਹੌਲ ਸੀ ਪਿੰਡ ਦਾ ਮਤਲਬ ਕਿਵੇਂ ਗਏ ਹੋ ਇੱਥੋਂ ਦੱਸੋਗੇ ਸਾਨੂੰ ਬਿਲਕੁਲ ਜੀ ਦੱਸਾਂਗੇ ਕਿਉਂ ਨਹੀਂ ਕਿਵੇਂ ਉਹਨਾਂ ਨੂੰ ਇੱਕ ਭਰਾ ਬੰਧਨ ਨਾਲ ਅਸੀਂ ਖਰੇ
मेरे बापू नाल जान चला चल फिर मजबूरी नहीं जा सकते। हां जी बल्कि कदी मुड़ के बाद आए सरदार अमरीक सिंह आए थे मिलने अच्छा, पिछे जी 95 बिल्कुल। हाँ जी मिलके गए ने बड़ा बहुत चंगा लगा। वो तो सरदार अमरीक साहब सी मैं चलो इधर ही रह जाता चंगा सी अपनी जायदाद ही बचा ली तैयार कारोबार। हाँ जी लेकिन जो किस्म जरूर से वही फिर होना सी क्यों जी शब्द नहीं कोई अल्फाज नहीं एक होंगी है चीज़ वो बयान नहीं कर सकते। तो मेरी इस टाइम मजबूरी ये है कि मेरे जो अंदर तूफान अंदर चल रहा है ना उन्हें शब्द नहीं मैं दे पा रहा। दूजी गल आ भी जिहड़ा इन्हां दा प्यार मिलिया है तो जिहड़ी सच्चाई का पता लग्या है कि वाकई साडा एडा वजूद सी वाकई पड़दादा ही नंबरदार सी वाकई भी 22 मरबियां दे हिस्से सी मालक सी और वाकई इन्हां छोटे तो वड्डे वड्डे तो हर एक वर्ग नाल साडा एडा प्यार लिहाज सत्कार माण हर एक लई हैल्पफुल परिवार सी। ते ये सुन के ऐ लगदा वी एक जिहड़ा सुकून मिलना ना सुकून लभदी फिरदी दुनिया थां थां सुकून मिलिया। ते एक बार मैं आया सैकेंड टाइम मैं तुहाडे नाल आया ते आपां सिद्धा आपदे घरे आ के खड़े आ पुछण पुछण दी लोड़ नहीं पई अखां बंद करके तुसीं हुण अपने घर नूं पछाण सकदे मैं आ सकदा जी ਇਹ ਚੀਜ਼ ਨੂੰ ਮੈਂ ਬਿਆਨ ਨਹੀਂ ਕਰ ਸਕਦਾ। ਨੰਬਰਦਾਰ ਸੀ ਸਾਡੇ ਬਾਅਦ ਮੇਰਾ ਨਾਮ ਮਨਜ਼ੂਰ ਅਹਿਮਦ ਅਤੇ ਮੈਂ ਮੱਖਣ ਦਾ ਪੁੱਤਰ ਹੈਗਾ ਜੀ ਜਿਹੜੇ ਇਹਨਾਂ ਦੇ ਵਾਲਦ ਦਾਦਾ ਸਾਹਿਬ ਹਰਾਂ ਨਾਲ ਇਕੱਠੇ ਹੀ ਰਹੇ ਨੇ ਇਕੱਠੇ ਜੋ ਤੁਹਾਨੂੰ ਕਿਵੇਂ ਪਤਾ ਚੱਲ ਤੁਸੀਂ ਆ ਕੇ ਜ਼ਿਕਰ ਕੀਤਾ ਸੀ ਮੱਖਣ ਜੀ ਦਾ ਨਹੀਂ ਜੀ ਮੈਨੂੰ ਨਾ ਆਉਣ ਤੋਂ 2 ਦਿਨ ਮੇਰੇ ਤਾਇਆ ਜੀ ਦਾ ਬੇਟਾ ਉਹਨਾਂ ਕੋਲ ਨੰਬਰ ਸੀ ਇਮਰਾਨ ਵੀਰ ਦਾ ਤਾਂ ਮੈਂ 2 ਦਿਨ ਪਹਿਲਾਂ ਹੀ ਕਿਉਂਕਿ ਸਾਨੂੰ ਉਹ ਜਿਹੜਾ ਵੀਜ਼ਾ ਮਿਲਦਾ ਬੜਾ ਹਾਂ ਵੀ ਯਕਦਮ ਹੀ ਮਿਲਦਾ ਵੀ ਵੀਜ਼ਾ ਆ ਗਿਆ ਅਤੇ ਹੁਣ ਤੁਸੀਂ ਤਿਆਰੀ ਵੱਟੋ ਤਾਂ ਫਿਰ ਮੈਂ ਵੀਰੇ ਦਾ ਨੰਬਰ ਲਿਆ ਮੈਨੂੰ ਪਤਾ ਲੱਗਿਆ ਤਾਂ ਇਹਨਾਂ ਨਾਲ ਮੇਰਾ ਰਾਬਤਾ ਹੋ ਗਿਆ ਜਦੋਂ ਰਾਬਤਾ ਹੋ ਗਿਆ ਤਾਂ ਪਤਾ ਕਲੀਅਰ ਹੀ ਹੋ ਗਿਆ ਵੀ ਬਾਬਾ ਜੀ ਮੱਖਣ ਜੀ ਹੋਣਾ ਦੇ ਪੋਤਰਾ ਪੋਤਰੇ ਨੇ ਅਤੇ ਮੈਂ ਫਿਰ ਸਿੱਧਾ ਆਪਦੇ ਘਰ ਹੀ ਆਉਣਾ ਸੀ ਫਿਰ ਕੱਲ੍ਹ ਸਿੱਧੇ ਘਰ ਹੀ ਆ ਗਏ। ਤੁਹਾਡੇ ਵੱਡੇ ਕੀ ਯਾਦਾਂ ਸਾਂਝੀਆਂ ਕਰਦੇ ਸੀ ਇਹਨਾਂ ਦੇ ਪਰਿਵਾਰ ਬਾਰੇ? ਬਸ ਅੱਛੇ ਤਲਕਾ ਸੀ ਸੋਹਣਾ ਵਕਤ ਲੰਘਿਆ ਜਿੰਨਾ ਚਿਰ ਰਹਿ ਨੇ ਫਿਰ ਤੋੜ ਸਾਡੇ ਵਾਲਦ ਸਾਹਿਬ ਤੋੜ ਇਹਨਾਂ ਨੂੰ ਬਾਰਡਰ ਛੱਡ ਕੇ ਆਏ ਗਏ ਨੇ ਆਪ ਛੱਡ ਕੇ ਆਏ ਗਏ ਨੇ ਫਿਰ ਉਹਨਾਂ ਦੇ ਨਾਲ ਭਲਵਾਨੀ ਕਰਦੇ ਹੁੰਦੇ ਸੁਬਾਹ ਉੱਠਣਾ ਜੋੜ ਜਾੜ ਕਰਨੇ ਜਿਵੇਂ ਭਲਵਾਨਾਂ ਦਾ ਕੰਮ ਹੈਗਾ ਇਸ ਤਰ੍ਹਾਂ ਕਰਦੇ ਹੁੰਦੇ ਸੀ। ਸਾਡਾ ਦਾਦਾ ਸਾਹਿਬ ਉਹਦਾ ਨਾਂ ਨਾਨਕ ਹੈਗਾ ਉਹਨੇ ਕਈ ਵਾਰੀ ਆਖਣਾ ਮੱਖਣਾ ਤੂੰ ਘਰ ਬਹਿ ਜਾ ਕਰ ਮੈਂ ਉਹਨੇ ਆਖਣਾ ਨਹੀਂ ਸਾਨੂੰ ਤੈਨੂੰ ਪੱਠੇ ਪੁੱਠੇ ਚਾਹੀਦੇ ਨੇ ਅਸੀਂ ਇੱਥੇ ਸੁੱਟ ਜਾਂ ਕਰਾਂਗੇ ਤੈਨੂੰ ਪੱਠੇ ਹੀ ਮਾਲ ਡੰਗਰ ਵਾਸਤੇ ਪਾਉਣੇ ਹੈਗੇ ਨੇ ਤੂੰ ਸਾਡੇ ਨਾਲ ਹੀ ਰਹੇਗਾ 24 ਘੰਟੇ ਨਾਲ ਰਹਿਣਾ। ਫਿਰ ਮੇਰੇ ਵਾਲ ਦੀ ਸ਼ਾਦੀ ਪੱਤੋ ਵੀ ਤਾਰਾਗੜ੍ਹ ਖੁੱਟੀਏ ਉਹਨਾਂ ਦੀ ਬਰਾਤ ਗਏ ਹੈਗੇ ਮਰੀਕ ਸਿੰਘ ਵੀ ਦੋਵੇਂ ਭਾਈ ਗਏ ਚੰਨਣ ਸਿੰਘ ਵੀ ਹੈਗੇ ਇਹਨੇ ਬਹੁਤ ਅੱਛੇ ਤਲਕਾਤ ਰਹਿ ਗਏ ਨੇ। ਤੁਹਾਨੂੰ ਕੋਈ ਐਸਾ ਜਿਵੇਂ ਕਿ ਤੁਹਾਨੂੰ ਇੰਨਾ ਕੁਛ ਯਾਦ ਹੈ ਕੋਈ ਵਾਕਿਆ ਜੋ ਦੱਸਦੇ ਹੋਣ ਜਿਵੇਂ ਸਾਡੀ ਬਚਪਨ ਦੀ ਕਹਾਣੀਆਂ ਹੁੰਦੀਆਂ ਨੇ ਕਿ ਅਸੀਂ ਬਚਪਨ 'ਚ ਕੋਈ ਫਨੀ ਕੁਛ ਇਸ ਤਰ੍ਹਾਂ ਕਹਾਣੀ ਕਿੱਸਾ ਤੁਹਾਨੂੰ ਯਾਦ ਹੈ ਉਹਨਾਂ ਨਾਲ ਗੁਜ਼ਰਿਆ ਹੋਏ ਵੱਡੇ ਬਾਰ ਬਾਰ ਯਾਦ ਕਰ? ਬਸ ਉਹ ਬਾਰ ਬਾਰ ਇਸ ਤਰ੍ਹਾਂ ਜਦੋਂ ਉਹਨੇ ਜਾਣਾ ਹੈ ਮੇਰਾ ਵੱਡਾ ਭਾਈ ਸੀ ਬੈਂਕ ਅਫੀਸਰ ਸੀ ਪੜ੍ਹਿਆ ਪੁੜਿਆ ਹੈਗਾ ਸੀ ਜਦੋਂ ਇਹਨੂੰ ਆਖਣਾ ਯਾਰ ਵੀਜ਼ਾ ਲਈਏ ਆਪਾਂ ਬੇਲੀਆਂ ਨੂੰ ਮਿਲ ਕੇ ਆਈਏ ਇੱਕ ਮਸਕੀਨਾ ਚੌਕੀਦਾਰ ਹੈਗਾ ਸੀ ਉਸ ਦੌਰ ਦਾ ਉਹਦੇ ਬੜੇ ਤਲਕਾਤ ਸੀ ਨਾ ਆਪਣੇ ਨਾਲ। ਫਿਰ ਅੱਗੋਂ ਇੱਕ ਗਿਲਮਾ ਤਰਖਾਣ ਹੁੰਦਾ ਸੀ ਜਦੋਂ ਉਹਨਾਂ ਆਉਣਾ ਸਾਡਾ ਦੁੱਧ ਦਾ ਕਾਰੋਬਾਰ ਸੀ ਇੱਥੇ ਇਕੱਠਿਆਂ ਹੋਣਾ ਕਰਨਾ ਹੈਗਾ ਉਹਨੇ ਆਖਣਾ ਭਾਵ ਮੱਖਣਾ ਚੱਲੀਏ ਕਰੀਏ ਉਹਨੇ ਚਲੋ ਬਣਾਓ ਯਾਰ ਵੀਜ਼ਾ ਵੂਜ਼ਾ ਬਸ ਹੋਣਾ ਇਸ ਕਾਸ਼ਮ ਕਾਸ਼ੀ 'ਚ ਹੀ ਰਹਿ ਤੇ ਇਹਨੇ ਤਵੱਜੋ ਕੋਣਾ ਦਿੱਤੀ ਹਾਂ ਡੀਕ 'ਚ ਹੀ ਰਹਿ ਗਏ ਪਰ ਬੜੀ ਯਾਦਗਿਰੀ ਰੱਖਦੇ ਗਏ ਬਹੁਤ ਜ਼ਿਆਦਾ ਯਾਦਗਿਰੀ ਰੱਖਦੇ ਵਿਆਹ ਸ਼ਾਦੀਆਂ ਦੇ ਜੇ ਕੋਈ ਕਿਸੇ ਦਾ ਬੱਚੀ ਗਰੀਬ ਹੈ ਉਹਨਾਂ ਨੂੰ ਜੇਸ ਦੀ ਘਰੋਂ ਬਣਾ ਕੇ ਦਿੰਦੇ ਹੈਗੇ ਸੀ ਹਾਂ ਇੰਨੇ ਨੇਕ ਦਿਲ ਸੀ ਜਿਹੜੇ ਨਾ ਇਹ ਸਾਡਾ ਬੂੜਾ ਕਿਲ੍ਹਾ ਨਾ ਤਕਰੀਬਨ ਇਹ ਜੀ ਸਾਰਾ ਵੱਸ ਦਾ ਹੀ ਉਹਨਾਂ ਦੇ ਸਿਰ ਸੀ 500 ਕਿੱਲਾ ਜ਼ਮੀਨ 'ਚ 20 ਮਰਬੇ ਬੜੀ ਜ਼ਮੀਨ ਹੁੰਦੀ ਹੈਗੀ ਨਾਲ ਲੋਕ ਲੱਗਿਆ ਫਿਰ ਨਾ ਪੇਡਾਂ ਲੱਗੀਆਂ ਫਿਰ ਨਾ ਕਿੱਧਰ ਚੱਲਿਆ ਜੀ ਆਰਲਿਆਂ ਦੇ ਲੱਗੇ ਫਿਰ ਕੁਛ ਨਹੀਂ ਹੁੰਦਾ ਐਡੇ ਦਰਵੇਸ਼ਾਂ ਰੰਗੇ ਉਹ ਬੰਦੇ ਸੀ ਭਲਾ ਮਾਨਸ ਬੰਦੇ ਸੀ ਐਡੇ ਉਹਨਾਂ ਤਲਕਾਤ ਸੀ ਇਹਨਾਂ ਬੰਦੇ।
कि दादा जी अटैचमेंट ज्यादा होने करके इन्ह दिनों उन्हें कह देना भी मैं उत्थे प्रबंध कर लाँगा तो तू आई उत्थे नमाज पढ़ ली यार उत्थे ही पढ़ ली मेरे को मैं उत्थे कर लेना प्रबंध तो एह जी गल्लां भी मैं बहरहाल ये नहीं अज तक उन्होंने सोचा भी असं सिख हाँ ये मुसलमान ने बस इको इंज कर एक मुठ ही रहे भरावान तरह रह गए इतने पिपल वाला खूह इन्हों का है जी उत्थे नहीं जमीन है ना ही है कल असं बहते रहे दूरों कल इतने इन्हों का रकबा सारा पिंड के नाल है हाँ एक अगे आलिया का खूह है आहो इन्हों का अपना भी मरबे जमीन से इन्होंने बड़ा कम से जी इतने बहुत ज्यादा कम सब तो मीर तरीन ही जी सिया है इन्हों का घर ਅਸੀਂ ਹੁਣ ਇਸ ਵਕਤ ਤੁਹਾਡੇ ਪਿੰਡ ਬੈਠੇ ਹਾਂ ਜਿੱਥੇ ਤੁਹਾਡੇ ਵੱਡਿਆਂ ਦੀ ਜ਼ਿੰਦਗੀ ਗੁਜ਼ਰੀ ਜਿਨ੍ਹਾਂ ਦੀ ਰੂਹ ਇੱਥੇ ਇਸੇ ਪਿੰਡ 'ਚ ਅਜੇ ਵੀ ਮੌਜੂਦ ਹੈ ਅਸੀਂ ਇੰਨੇ ਬਜ਼ੁਰਗਾਂ ਨਾਲ ਗੱਲਾਂ ਕੀਤੀਆਂ ਸਭ ਨੇ ਤੁਹਾਡੇ ਵੱਡਿਆਂ ਬਾਰੇ ਜ਼ਿਕਰ ਕੀਤਾ ਮੈਨੂੰ ਪਤਾ ਹੈ ਕਿ ਇਸ ਵਕਤ ਤੁਹਾਡੇ ਕੋਲ ਸ਼ਬਦ ਨਹੀਂ ਹੈਗੇ ਉਸ ਚੀਜ਼ ਨੂੰ ਬਿਆਨ ਕਰਨ ਦੇ ਪਰ ਅਸੀਂ ਸੁਣਨਾ ਚਾਹੁੰਦੇ ਹਾਂ ਤੁਹਾਡੇ ਤੋਂ ਤੁਹਾਨੂੰ ਕਿਹੋ ਲੱਗ ਰਿਹਾ ਹੈ ਤੁਸੀਂ ਕੀ ਮਹਿਸੂਸ ਕਰ ਰਹੇ ਹੋ ਦੇਖੋ ਜੀ ਜ਼ਿੰਦਗੀ 'ਚ ਇਹ ਫੀਲ ਹੋ ਰਿਹਾ ਕਿ ਆਉਣਾ ਸਫਲ ਹੋ ਗਿਆ ਵੀ ਇਹ ਮਨੁੱਖੀ ਜਾਮੇ 'ਚ ਆਏ ਹਾਂ ਅਤੇ ਸਰਦਾਰਾ ਘਰ ਜੰਮੇ ਹਾਂ ਅਤੇ ਇੱਥੇ ਆਉਣਾ ਆਉਣ ਨਾਲ ਐਂ ਲੱਗਿਆ ਵੀ ਯਾਤਰਾ ਪੂਰੀ ਹੋ ਗਈ ਹੈ ਹੁਣ ਕੋਈ ਗਿਲਾ ਨਹੀਂ ਹੁਣ ਉਹ ਮਨ 'ਚ ਉਹ ਜਿਹੜੀ ਚੀਜ਼ ਹੈ ਨਾ ਉਹਦਾ ਉਹ ਦੱਸਣੋਂ ਬਾਹਰ ਆ ਕੰਮ ਉਹ ਦੱਸੀ ਨਹੀਂ ਜਾ ਸਕਦੀ ਸੋ ਖੈਰ ਇਹ ਪਿਆਰ ਹੀ ਇੰਨਾ ਹੈ ਜੀ ਇੰਨਾ ਹੀ ਨਹੀਂ ਮੈਂ ਤਾਂ ਟੋਟਲ ਦੁਨੀਆ ਨੂੰ ਕਹੂੰਗਾ ਕਿਸੇ ਪਰਟੀਕੂਲਰ ਧਰਮ ਨੂੰ ਨਹੀਂ ਕਿਸੇ ਪਰਟੀਕੂਲਰ ਕਿਸੇ ਖਿੱਤੇ ਜਾਂ ਕਾਸਟ ਨੂੰ ਨਹੀਂ ਮੈਂ ਸਾਰੀ ਦੁਨੀਆ ਨੂੰ ਕਹੂੰਗਾ ਕਿ ਬਾਬਾ ਨਾਨਕ ਸਾਹਿਬ ਦਾ ਸਾਂਝਾ ਸੀ ਸਭ ਦਾ ਸਾਂਝਾ ਸੀ ਔਰ ਸਾਂਝੀ ਵਾਲਤਾ ਦਾ ਹੀ ਉਹਨਾਂ ਨੇ ਦੁਨੀਆ ਨੂੰ ਹੋਕਾ ਦਿੱਤਾ ਸੰਦੇਸ਼ ਦਿੱਤਾ ਹੈ ਅਤੇ ਮੈਂ ਸਾਰੀ ਦੁਨੀਆ ਨੂੰ ਕਹੂੰਗਾ ਵੀ ਇਹ ਸਰ ਜ਼ਮੀਨ ਨੂੰ ਨਤਮਸਤਕ ਹੋਣਾ ਉਹ ਬਿਨਾਂ ਕਿਸੇ ਡਰ ਬਿਨਾਂ ਕਿਸੇ ਭੈ ਬਿਨਾਂ ਕਿਸੇ ਤੰਗੀ ਪਰੇਸ਼ਾਨੀ ਨਾਲ ਸੋ ਜੋ ਇਹਨਾਂ ਦਾ ਪਿਆਰ ਮਿਲਿਆ ਜੋ ਇਹਨਾਂ ਤੋਂ ਮਾਣ ਸਨਮਾਨ ਸਤਿਕਾਰ ਮਿਲਿਆ ਜੀ ਸਾਰੀ ਜ਼ਿੰਦਗੀ ਇਹਨਾਂ ਦੇ ਕਰਜ਼ਦਾਰ ਰਵਾਂਗੇ ਸਾਰੀ ਜ਼ਿੰਦਗੀ ਉਹ ਚੀਜ਼ ਭੁੱਲ ਨਹੀਂ ਸਕਦੀ ਭੁੱਲੀ ਨਹੀਂ ਜਾ ਸਕਦੀ ਸੋ ਬੜੀ ਬਾਕਮਾਲ ਧਰਤੀ ਹੈ ਬੜੇ ਬਾਕਮਾਲ ਲੋਕ ਨੇ ਇੰਨਾ ਪਿਆਰ ਇੰਨੀਆਂ ਅਸੀਸਾਂ ਦੁਆਵਾਂ ਇਹਨਾਂ ਨੂੰ ਵੀ ਇਹਨਾਂ ਵੱਲੋਂ ਸਾਨੂੰ ਵੀ ਮਿਲੀਆਂ ਨੇ ਤਾਂ ਉਹਦੇ ਮੈਂ ਤਾਂ ਇਹ ਸੰਦੇਸ਼ ਦਊਂਗਾ ਪੂਰੀ ਦੁਨੀਆ ਨੂੰ ਜਿੱਥੇ ਜਿੱਥੇ ਪੰਜਾਬੀ ਵੱਸਦੇ ਆ ਇਹ ਸਾਡਾ ਮੁੱਢ ਆ ਇਹ ਸਾਡੀ ਹੋਂਦ ਆ ਅਤੇ ਹੋਂਦ ਨੂੰ ਤਗੜੇ ਹੋ ਕੇ ਸਾਂਭੀਏ ਅਤੇ ਤਗੜੇ ਹੋ ਕੇ ਇਸ ਚੀਜ਼ ਲਈ ਪਹਿਰਾ ਦਈਏ ਕਿਉਂਕਿ ਆਹ ਜਿਹੜੀ ਮੈਂ ਸਮਝਦਾ ਭੈਣ ਜੀ ਵੀ ਜਿਹੜੀ ਸਾਡੀ ਜਨਰੇਸ਼ਨ ਹੈ ਨਾ ਆਪਣੇ ਵਾਲੀ ਇਹ ਯੂਟਰਨ ਕਰ ਸਕਦੀ ਆ ਸਮਾਂ ਤਾਂ ਅੱਗੇ ਹੀ ਅਸੀਂ ਬੜੇ 60-70 ਸਾਲ ਲੇਟ ਹਾਂ ਸੋ ਜੇ ਆਪਣੀ ਜਨਰੇਸ਼ਨ ਬਣਾਉਣਾ ਮੁੜੀ ਫਿਰ ਸਮਾਂ ਵਕਤ ਬਹੁਤ ਫਿਰ ਵਕਤ ਲੰਘ ਜੂਗਾ ਜੇ ਆਪਾਂ ਨਾ ਨਾ ਇਹ ਚੀਜ਼ ਨੂੰ ਸੰਭਾਲਿਆ ਤਾਂ ਫਿਰ ਵਕਤ ਗੁਜ਼ਰ ਜਾਏਗਾ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਹੀਂ ਪਤਾ ਰਹੇਗਾ ਵੀ ਇਹ ਕੌਣ ਆ ਕਿਵੇਂ ਆ ਤਾਂ ਆਹ ਪਿਆਰ ਆ ਮੇਰੇ ਚਾਚੇ ਬਾਬੇ ਆਹ ਮੇਰੇ ਦਾਦਾ ਜੀ ਦੇ ਭਰਾ ਬੈਠੇ ਆ ਮੇਰੇ ਦਾਦਾ ਜੀ ਬੈਠੇ ਆ ਆਹ ਉਹਨਾਂ ਦੇ ਬੱਚੇ ਬੈਠੇ ਆ ਤਾਂ ਮੈਨੂੰ ਐਂ ਲੱਗਦਾ ਹੀ ਨਹੀਂ ਵੀ ਮੈਂ ਕਿਸੇ ਅਦਰ ਕੰਟਰੀ 'ਚ ਆਇਆ ਮੈਂ ਕਿਸੇ ਹੋਰ ਪੰਜਾਬ 'ਚ ਆਇਆ ਇੱਕੋ ਜਿਹੀ ਸਾਡਾ ਲਹਿਜ਼ਾ ਇੱਕੋ ਜਿਹੀ ਸਾਡੀ ਬੋਲੀ ਇੱਕੋ ਜਿਹਾ ਸਾਡਾ ਪਾਉਣ ਪਾਣ ਇੱਕੋ ਜਿਹੇ ਸਾਡੇ ਰੀਤੀ ਰਿਵਾਜ਼ ਇੱਕੋ ਜਿਹਾ ਸਾਡਾ ਰੁਸਣਾ ਮਨਾਉਣਾ ਤਾਂ ਫਿਰ ਅਸੀਂ ਅੱਡ ਤਾਂ ਹੋਏ ਹੀ ਨਹੀਂ ਅੱਡ ਕਿਵੇਂ ਹੋਏ ਅਸੀਂ ਇਕੱਠੇ ਹਾਂ ਇਕੱਠੇ ਹੀ ਹੋਣਾ ਇੱਕ ਮੁੱਠ ਹੋਣਾ ਭਾਵੇਂ ਜੋ ਮਰਜ਼ੀ ਹੁੰਦਾ ਫਿਰ ਸਾਡੇ ਬ੍ਰੇਨ ਵਾਸ਼ ਕੀਤੇ ਗਏ ਸਾਡੇ ਜ਼ਿਹਨ ਵਾਸ਼ ਕੀਤੇ ਗਏ ਅਸੀਂ ਪਿਆਰ ਮੁਹੱਬਤ ਵਾਲੀ ਕੌਮ ਸੀ ਸਾਨੂੰ ਪੇਸ਼ ਹੀ ਹੋਰ ਤਰੀਕੇ ਨਾਲ ਕਰ ਦਿੱਤਾ ਗਿਆ ਇਹ ਸਾਡੀ ਬਦਕਿਸਮਤੀ ਹੈ ਇਹ ਸਾਡੀ ਬਦਕਿਸਮਤੀ ਹੈ ਅਸੀਂ ਉਹ ਚੀਜ਼ ਨਹੀਂ ਗਵਾਚਣ ਦੇਣੀ ਇਹਦੇ ਲਈ ਜੋ ਕਰ ਸਕੇ ਜਿਵੇਂ ਤੁਸੀਂ ਉੱਦਮ ਕਰ ਰਹੇ ਹੋ ਤੁਹਾਡੇ ਵੀ ਰਹਿਣੀ ਆ ਰੀਲੀ ਤਹਿ ਦਿਲੋਂ ਥੈਂਕਸ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਆ ਤੱਕ ਉਹ ਮਰਦੇ ਦਮ ਤੱਕ ਉਹ ਰੋਂਦੇ ਰਹੇ ਜੀ ਆਪਦੇ ਪਿੰਡ ਨੂੰ ਆਪਦੀ ਸਰਜ਼ਮੀਨ ਔਰ ਮੈਂ ਉਹਨਾਂ ਨੂੰ ਵੇਖਿਆ ਕਿ ਜਿਸ ਵੇਲੇ ਅਸੀਂ ਮਸਜਿਦ 'ਚ ਗਏ ਸਨ ਸਾਡੇ ਪਿੰਡ ਦੀ ਸਭ ਤੋਂ ਵੱਡੀ ਇੱਕੋ ਮਸਜਿਦ ਸੀ ਪਹਿਲੇ ਜਿਹੜੀ ਸੀ ਤੇ ਆਪਣੀ ਚਾਦਰ ਦੇ ਨਾਲ ਉਹਨਾਂ ਨੇ ਮਸਜਿਦ ਦੇ ਅੰਦਰ ਜਾ ਕੇ ਸਫਾਈ ਕੀਤੀ ਸੀ ਤੇ ਬਾਹਰ ਆਣ ਕੇ ਨਾ ਇਸ ਤਰ੍ਹਾਂ ਖੜੇ ਹੋ ਕੇ ਰੋ ਪੈ ਸੀ ਮਾਲ ਦਾ ਸੀ ਕੋਈ ਡੇਰਾ ਸੀ ਕੋਈ ਘਰ ਸੀ ਇਹ ਜਿਹੜਾ ਹੈ ਨਾ ਸਰਦਾਰ ਅਮਰੀਕ ਸਿੰਘ ਦਾ ਇਹ ਜਿਹੜਾ ਸਾਰਾ ਇਲਾਕਾ ਹੈ ਨਾ ਇਹ ਸਾਰਾ ਉਹਨਾਂ ਦਾ ਘਰ ਹੀ ਸੀ ਇਹ ਜਿਹੜੀ ਇਹ ਵਿੱਚ ਹੁਣ ਤਾਂ ਬਾਜ਼ਾਰ ਬਣ ਗਏ ਨਾ ਤਾਂ ਲੈਦਾ ਲੈਦਾ ਘਰ ਆ ਗਏ ਨੇ।
राजपूत माजर बैठे जिस तरह फिर लोग आए ने थोड़ा थोड़ा कब्जा कर लिया लोग ने तरीके आई है किन्नी उम्र हो गई जी बाबा जी 64 साल दो पानिया सन मसल एक पास एक घर भरदा सी एक पास मसल सांझी सी जिस तरह कोई चीज देना एक बाबे चंदन के घर सी बाबे मरीक के घर सी दूसरी बाबे किशन के घर किशन के घर सी दीवार सी जेड़ा अंदर लगी इत्थे एही जगह हां हां जी इस जगह ते खून दा दरख्त नहीं दिसदे पे तुहानूं हां जी ओह जिहड़े दूर वाले ने ओथे खूह सी इन्हां दा ओह पिपल आला खूह वजदा ओथे ना ऐ इक दा जा रहा ना रस्ता इक ओह अगे आ रहा उत्ते रस्ता उधर जा रहा सी ए जमीन इन्हां दी सी तकरीबन 300 किला इत्थे तकरीबन दूसरी कुछ उत्ते राधी रकबा दरिया अठाड़ आख्या जांदा है मज उस वक्त घर तो है ही नहीं सना जो हूं बने किला सिव्या वाला किला भाई अजे भी इन्हां दे कोल ही है जी तुहानू इसे बार आख्या ना घर की मिट्टी लै ली सी कल मिट्टी भी लैनी थले सुन किले भी लेनी उन्न जाना वगैरह नतमस्तक होना बनता है ना सुन सुन के साडे दिमाग च अजे भी बैठी हुई ने हूं ये आए ने सारिया यादा ताजा हो रही सू इंज लग रहा जिम्मे साडे दादा जी हरी इस तरह मिलते जुलते रहिए ठीक है साडा सांझा पंजाब रवे माशाला जीवे सांझा पंजाब साडा इस तरह ही सांझा पंजाब रवे बड़ी खुशी की गल है और भरा साडे सानू दुबारा मिलते रहन और एक साडा भरा है इंदर पिंड सूदा का ओनू भी भेजो और ख्वाहिश सानू भी मिल के जान और दूसरे तलविंदर साहब ने असी भी उन्होंने बार बार बेनती साडे वालों कि वह भी इतने आके सानू मिलन और एंड ते सतनाम सिंह संधु साहब जिहड़े है ने चंडीगढ़ यूनीवर्सिटी के चांसलर बहुत ही अच्छे साडे वीर ने भरा ने सही पता लग्या नहीं फिर परमात्मा की कृपा आप आना पता लगना हो गया।
मैं शब्द है नी एडा वड्डा उपराला मैं उधरलिया भी वीरां नूं कहना चाहूंगा अपने चढ़दे पंजाब नूं जिवें मैं कहना चाहूंगा कि भैन हुणी एडा वड्डा उपराला कर रहे आ कि तुसी हैरान होवोगे इन्हां पहला खुद गुरमुखी लिपि सिखी तां हुण गुरमुखी लिपि सिख के इधर वाले वीरां नूं गुरमुखी सिखाउंदे आ पढ़नी भी लिखनी भी असीं सिर्फ इन्नी गल सुण के हाँ सिर्फ इन्नी ए पॉइंट सुन के असीं रह नहीं सके ते असीं अज नाल लई फिरदे नाल लई बिल्कुल साडे भैन साडे नाल आ सानूं बड़ी खुशी सेकंडली जिहड़े उधर ले ने ओह 100-150 स्टूडेंट ऑनलाइन जुड़े होया भैन नाल इन्हां दे अगले स्टूडेंट इह साडी छोटी भैन आ बिल्कुल जी ते अगले स्टूडेंट इन्हां दे असीं आ बिल्कुल सदके जावा रावां दे साडे वल उलरियां बावां दे मैं सदके जावा रावां दे साडे वल उलरियां बावां दे असीं देन नहीं तुहाडा दे सकदे तुसीं रखिया नाल सानूं ਸਾਵਾਂ ਦੇ ਤੇ ਮੈਂ ਸੋਲੇ ਗਾਉਂਦਾ ਮਰ ਜਾਵਾਂ ਇਹ ਸਰ ਜ਼ਮੀਨ ਦੇ ਮੈਂ ਸੋਲੇ ਗਾਉਂਦਾ ਮਰ ਜਾਵਾਂ ਇਹ ਸਰ ਜ਼ਮੀਨ ਦੇ ਤੇ ਕੁਰਬਾਨ ਹੋ ਜਾਵਾਂ ਇਹਨਾਂ ਰਾਵਾਂ ਦੇ ਮੈਂ ਸਦਕੇ ਜਾਵਾਂ ਰਾਵਾਂ ਦੇ ਤੁਸੀਂ ਰੱਖਿਆ ਨਾਲ ਸਾਨੂੰ ਸਾਵਾਂ ਦੇ ਸੋ ਥੈਂਕ ਯੂ ਸੋ ਮੱਚ ਇਹ ਸਾਵਾਂ ਵਾਲੀ ਪ੍ਰੀਤ ਆ ਇਹ ਗੂੜਤਾ ਹੈ ਇਹ ਇਹ ਬਾਦਸਤੂਰ ਜਿੰਦਾ ਰਹੇਗੀ ਤੇ ਉਹ ਵਾਹਿਗੁਰੂ ਕਿਰਪਾ ਕਰੇਗਾ ਸੱਚੇ ਪਾਤਸ਼ਾਹ ਕਿ ਅਸੀਂ ਐਂ ਮਿਲਾਂਗੇ ਵਰਤਾਂਗੇ ਔਰ ਇਸ ਸਾਂਝ ਨੂੰ ਅੱਗੇ ਲੈ ਕੇ ਜਾਵਾਂਗੇ ਸਾਡੀ ਜ਼ਿੰਮੇਵਾਰੀ ਆ ਜੀ ਇਹ ਸਾਡੀ ਆਉਣ ਵਾਲੀ ਪੀੜ੍ਹੀ ਦੀ ਜ਼ਿੰਮੇਵਾਰੀ ਆ ਕਿ ਅਸੀਂ ਇਹ ਰਸਤੇ ਖੋਲ੍ਹਾਂਗੇ ਉੱਤੇ ਜੋ ਮਰਜ਼ੀ ਥੱਲੇ ਅਸੀਂ ਪਿਆਰ ਮੁਹੱਬਤ ਦੇ ਦੀਵੇ ਸਦਾ ਬਾਲ ਕੇ ਰੱਖਣੇ ਆ ਉਹ ਜਿੰਨੀ ਸਾਡੇ 'ਚ ਹਿੰਮਤ ਆ ਜਿੰਨੀ ਸਾਨੂੰ ਰੱਬ ਨੇ ਤੌਫੀਕ ਬਖਸ਼ੀ ਆ ਉਸ ਹਿਸਾਬ ਨਾਲ ਅਸੀਂ ਇਹ ਕਰਨਾ ਹੀ ਕਰਨਾ ਹੈ ਇਹ ਦ੍ਰਿੜਤਾ ਹੈ ਸੰਕਲਪ ਹੈ ਇਰਾਦਾ ਹੈ ਅਤੇ ਇਹ ਹੀ ਕਰਕੇ ਆਪਾਂ ਜਿਉਂਦੇ ਰਹਾਂਗੇ ਨਹੀਂ ਤਾਂ ਫਿਰ ਜਦੋਂ ਇੱਕ ਕੌਮ ਆਪਦਾ ਗਵਾ ਲਏ ਨਾ ਸਾਰਾ ਸਿਸਟਮ ਇਤਿਹਾਸ ਭੁੱਲ ਜੇ ਤਾਂ ਫਿਰ ਉਹਦਾ ਮਰਨਾ ਨਿਸ਼ਚਿਤ ਆ ਅਤੇ ਅਸੀਂ ਮਰਨ ਵਾਲਿਆਂ 'ਚੋਂ ਤਾਂ ਹੈ ਹੀ ਬੜੀ ਖੁਸ਼ੀ ਹੋਈ ਤੁਸੀਂ ਸਾਨੂੰ ਇੱਥੇ ਮਿਲਣ ਵਾਸਤੇ ਤਾਂ ਮੈਂ ਕਹੂੰਗਾ ਵੀ ਤੁਹਾਡਾ ਰਕਬਾ ਹੈ कलाम लास्ट नानक नाम चढ़दी कला तेरे भाने सरबत दा भला मंगण वालिआं चो ਕਿਰਪਾ ਬਹੁਤ ਜਲਦੀ ਮਿਲਦੇ ਆ ਜੀ ਐਂ ਹੀ ਰਹਿਣਾ ਏਕਾ ਜਿੰਦਾਬਾਦ ਏਕਤਾ ਜਿੰਦਾਬਾਦ ਚੰਗਾ ਬਹੁਤ ਬਹੁਤ ਸਾਰਾ ਪਿਆਰ